सारिਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਆ 3 ਰੰਗਾਂ ਦਾ ਡਿਜ਼ਾਈਨ ਬਣਾਉਣਾ ਦੱਸਣ ਲੱਗੀ ਹਾਂ। ਇਹ ਬਣਾਉਣ 'ਚ ਬਹੁਤ ਹੀ ਆਸਾਨ ਤਰੀਕੇ ਨਾਲ ਬਣ ਕੇ ਤਿਆਰ ਹੋਇਆ ਹੈ। ਇਹ ਆਪਾਂ ਬੱਚਿਆਂ ਦੀ ਕੋਟੀ ਸਵੈਟਰ 'ਤੇ ਜਿਹੜਾ ਡਿਜ਼ਾਈਨ ਹੈ ਪਾ ਸਕਦੇ ਹਾਂ। 4 ਫੰਦਿਆਂ ਦਾ ਇਹ ਡਿਜ਼ਾਈਨ ਆ। ਜਦੋਂ ਵੀ ਆਪਾਂ ਸਿਲਾਈ 'ਤੇ ਫੰਦੇ ਪਾਉਣੇ 4-4 ਫੰਦੇ ਦੇ ਹਿਸਾਬ ਨਾਲ ਫੰਦੇ ਪਾ ਕੇ ਇੱਕ ਫੰਦਾ ਆਪਾਂ ਵੱਧ ਪਾਵਾਂਗੇ। ਇਹ ਜਿਹੜਾ ਡਿਜ਼ਾਈਨ ਆਪਾਂ ਮਲਟੀ ਕਲਰ 'ਚ ਵੀ ਬਣਾ ਸਕਦੇ ਹਾਂ। ਜਿਵੇਂ 2 ਕਲਰ ਤਾਂ ਸੇਮ ਤੁਸੀਂ ਲਾਓਗੇ, ਕਰੀਮ ਅਤੇ ਗਰੀਨ, ਅਤੇ ਜਿਹੜਾ ਆ ਮੈਂ ਪਿੰਕ ਲਾਇਆ ਵਾ ਇਹਨੂੰ ਆਪਾਂ ਮਲਟੀ ਕਲਰ 'ਚ ਵੀ ਵਰਤ ਸਕਦੇ ਹਾਂ ਜੇ ਤੁਹਾਡੇ ਕੋਲ ਥੋੜ੍ਹੀ ਥੋੜ੍ਹੀ ਉੱਨ ਪਈ ਆ। ਹੁਣ ਇਹ ਮੈਂ ਤੁਹਾਨੂੰ ਬਣਾਉਣਾ ਦੱਸਦੀ ਹਾਂ ਆਪਾਂ ਇਹਨੂੰ ਕਿਵੇਂ ਬਣਾਵਾਂਗੇ। ਇਹ ਮੈਂ ਥੋੜ੍ਹੇ ਲਾਈਟ ਕਲਰ ਲਾ ਕੇ ਡਿਜ਼ਾਈਨ ਬਣਾਇਆ ਵਾ। ਹੁਣ ਜਿਹੜਾ ਮੈਂ ਤੁਹਾਨੂੰ ਆ ਪੈਟਰਨ ਬਣਾਉਣਾ ਦੱਸੂਗੀ ਇਹ ਮੈਂ ਥੋੜ੍ਹੇ ਡਾਰਕ ਕਲਰ ਲਾਉਂਗੀ। ਆ ਮੈਂ 21 ਫੰਦੇ ਪਾ ਕੇ 2 ਸਿਲਾਈਆਂ ਪਲੇਨ ਬਣਾ ਲਈਆਂ ਵਾ। ਹੁਣ ਆਪਾਂ ਅੱਗੇ ਦੇ ਨਾਲ ਆਹ ਵਾਲਾ ਕਲਰ ਲਾਵਾਂਗੇ। ਪਹਿਲਾ ਫੰਦਾ ਜਿਹੜਾ ਮੈਂ ਹਰਾ ਉੰਨ ਲਿਆ। ਹੁਣ ਅੱਗੇ ਆਪਾਂ 3 ਫੰਦੇ ਜਿਹੜੇ ਆ ਚਿੱਟੇ ਬਣਾਵਾਂਗੇ। ਇਹ ਆਪਣਾ ਐਕਸਟਰਾ ਫੰਦਾ ਵਾ ਜਿਹੜਾ ਪੂਰੇ ਡਿਜ਼ਾਈਨ 'ਚ ਆਪਾਂ ਇਹਨੂੰ ਸਿੰਪਲ ਹੀ ਬਣਾਉਂਦੇ ਜਾਵਾਂਗੇ। 3 ਫੰਦੇ ਸਿੱਧੇ ਹੋਣੇ ਆਪਾਂ ਚਿੱਟੇ ਰੰਗ ਨਾਲ। ਅੱਗੇ ਇੱਕ ਫੰਦੇ ਤੋਂ ਆਪਾਂ ਇਸ ਤਰ੍ਹਾਂ 3 ਫੰਦੇ ਕਰਾਂਗੇ। ਇੰਜ ਵੱਲ ਪਾ ਕੇ ਫਿਰ ਇੰਜ ਕਰ ਲਿਆ। ਇੱਕ ਫੰਦੇ ਤੋਂ 3 ਫੰਦੇ ਹੋ ਗਏ। ਇਹੀ 4 ਫੰਦਿਆਂ ਨੂੰ ਆਪਾਂ ਰਿਪੀਟ ਕਰਨਾ ਵਾ। 3 ਫੰਦੇ ਸਿੱਧੇ, ਜਿਹੜਾ ਹਰਿਆ ਰੰਗ ਬਣਾਉਣਾ ਵਾ ਆਪਾਂ ਇਸ ਤਰ੍ਹਾਂ ਇੱਕ ਫੰਦੇ ਤੋਂ 3 ਫੰਦੇ ਕਰਨੇ ਵੱਲ ਪਾ ਕੇ। ਪੂਰੀ ਸਿਲਾਈ ਮੈਂ ਇਸ ਤਰੀਕੇ ਕੰਪਲੀਟ ਕਰੂੰਗੀ। ਇੰਜ ਵੱਲ ਪਾ ਕੇ ਲਾਸਟ ਵਾਲਾ ਫੰਦਾ ਆਪਣਾ ਹੈ। ਫਿਰ ਐਕਸਟਰਾ ਫੰਦਾ ਜਿਹੜਾ ਆਪਾਂ ਦੋਨਾਂ ਸਾਈਡਾਂ ਤੋਂ ਇੱਕ ਇੱਕ ਸਿੱਧਾ ਆਊਗਾ। ਹੁਣ ਆਪਾਂ ਦੂਸਰੀ ਸਿਲਾਈ 'ਤੇ ਆ ਗਏ, ਉਲਟੀ ਸਿਲਾਈ 'ਤੇ। ਇਹ ਫੰਦੇ ਨੂੰ ਆਪਾਂ ਇੰਝ ਹੀ ਉਣਾਂਗੇ। ਇੱਕ, 2। ਹੁਣ ਆ ਜਿਹੜੇ ਆਪਾਂ ਫੰਦੇ ਵਧਾਏ ਇਹਨਾਂ ਨੂੰ ਆਪਾਂ ਘਟਾਉਣਾ ਵੀ ਆ। ਇਸ ਤਰ੍ਹਾਂ ਆਹ ਫੰਦੇ ਨੂੰ ਆਪਾਂ ਲਾ ਕੇ ਇਹਦੇ ਅੱਗੇ ਲੈ ਆਵਾਂਗੇ ਅਤੇ 2 ਦਾ 1 ਕਰ ਦਾਂਗੇ। ਫਿਰ ਆ ਜਿਹੜਾ ਸੈਂਟਰ ਵਾਲਾ ਵਲ ਵਾਲਾ ਫੰਦਾ ਵਾ ਇਹਨੂੰ ਆਪਾਂ ਹਰਿਆ ਹੀ ਉਣਾਂਗੇ ਗ੍ਰੀਨ ਕਲਰ ਨਾਲ ਹੀ। ਅੱਗੇ ਫਿਰ ਇਹਨਾਂ 2 ਫੰਦਿਆਂ ਦਾ ਆਪਾਂ 1 ਫੰਦਾ ਕਰਨਾ ਹੈ। 1, 2। ਇਸ ਤਰ੍ਹਾਂ ਇਹਨੂੰ ਅੱਗੇ ਲਿਆਣ ਕੇ ਫਿਰ 2 ਦਾ 1 ਇੰਚ। ਆ ਜਿਹੜਾ ਸੈਂਟਰ ਵਾਲਾ ਫੰਦਾ ਇਹਨੂੰ ਆਪਾਂ 1 ਹੀ ਉਣਾਂਗੇ। ਇਹ ਹੁਣ ਜਿਹੜੇ ਫੰਦੇ ਆਪਣੇ 2-2 ਫੰਦੇ ਵਧੇ ਸੀ, ਇੱਕ ਫੰਦੇ ਤੋਂ ਆਪਾਂ 3-3 ਫੰਦੇ ਕੀਤੇ ਸੀ ਸਿੱਧੀ ਸਿਲਾਈ 'ਤੇ, ਉਹ ਆਪਣੇ ਹੁਣ ਜਿਹੜੇ ਕੰਪਲੀਟ ਹੁੰਦੇ ਜਾਂਦੇ ਆ। ਲਾਸਟ ਵਾਲਾ ਫੰਦਾ ਆਪਾਂ ਫਿਰ ਗ੍ਰੀਨ ਉਣ ਲਾਂਗੇ। ਆ ਵੇਖੋ, ਆ 2 ਸਿਲਾਈਆਂ ਦੇ ਵਿੱਚ ਹੀ ਆਪਣਾ ਕਿੰਨਾ ਪਿਆਰਾ ਜਿਹੜਾ ਡਿਜ਼ਾਈਨ ਬਣ ਕੇ ਤਿਆਰ ਹੋ ਗਿਆ ਵਾ। ਹੁਣ ਆਪਾਂ ਤੀਸਰਾ ਕਲਰ ਲਾਵਾਂਗੇ। ਉਹ ਮੈਂ ਔਰੰਜ ਕਲਰ ਲਾਉਣ ਲੱਗੀ ਪਿੰਕ ਦੀ ਜਗ੍ਹਾ 'ਤੇ।
ਹੁਣ ਆਪਾਂ ਕੀ ਕਰਨਾ, ਆ ਜਿਹੜਾ 3 ਫੰਦੇ ਆਪਣੇ ਚਿੱਟੇ, ਜਿਹੜਾ ਵਿਚਕਾਰਲਾ ਸੈਂਟਰ ਵਾਲਾ ਫੰਦਾ, ਇਹਨੂੰ ਆਪਾਂ ਖਾਲੀ ਉਤਾਰ ਲੈਣਾ। ਬਾਕੀ ਸਾਰੇ ਫੰਦੇ ਜਿਹੜੇ ਔਰੰਜ ਕਰੀ ਜਾਵਾਂਗੇ। ਇਹਨੂੰ ਖਾਲੀ ਉਤਾਰਾਂਗੇ ਚਿੱਟਾ ਹੀ। ਅੱਗੇ 1 2 3 ਫੰਦੇ ਆਪਣੇ ਔਰੰਜ, ਫਿਰ ਇਹਨੂੰ ਖਾਲੀ ਉਤਾਰ ਲਿਆ। ਪੂਰੀ ਸਿਲਾਈ ਆਪਾਂ ਇਹ ਜਿਹੜੀ ਇਸ ਤਰੀਕੇ ਬਣਾਉਣੀ ਆ। ਇਹ ਆਪਾਂ ਤੀਸਰੀ ਸਿਲਾਈ ਤੇ ਆ। ਹੁਣ ਆਪਾਂ ਉਲਟੇ ਪਾਸਿਓਂ ਇਹਨਾਂ ਫੰਦਿਆਂ ਨੂੰ ਆਪਾਂ ਉਲਟੇ ਬਣਾਂਗੇ, ਇਹਨੂੰ ਖਾਲੀ ਉਤਾਰ ਲਾਂਗੇ। ਇਸ ਤੋਂ ਅੱਗੇ ਹੁਣ ਆਪਣਾ ਆ ਜਿਹੜਾ ਕਰੀਮ ਫੰਦਾ ਵਾ, ਇਹਨਾਂ 'ਤੇ ਆਪਾਂ ਹਰੇ ਵਾਲਾ ਫਲਾਵਰ ਬਣਾਵਾਂਗੇ, ਅਤੇ ਜਿਹੜੇ ਔਰੰਜ ਫੰਦੇ ਉਹ ਆਪਣੇ ਕਰੀਮ ਫੰਦੇ ਹੋ ਜਾਣਗੇ। ਇਹਨਾਂ 'ਤੇ ਆਪਣਾ ਹਰਾ ਫਲਾਵਰ ਬਣੂਗਾ। ਕਰੀਮ ਫੰਦੇ ਆਪਾਂ ਜਿਹੜੇ ਔਰੰਜ ਵਾਲੇ 3 ਫੰਦੇ, ਇਹਨਾਂ ਨੂੰ ਆਪਾਂ ਕਰੀਮ ਉਣ ਲਾਂਗੇ। ਪੂਰੀ ਸਿਲਾਈ ਜਿਹੜੀ ਮੈਂ ਇਸ ਤਰੀਕੇ ਕੰਪਲੀਟ ਕਰੂੰਗੀ। ਉਲਟੀ ਸਿਲਾਈ ਫਿਰ ਆਪਣੀ ਉਸੇ ਤਰੀਕੇ ਬਣੂਗੀ। ਆਹ ਵਾਲੇ ਫੰਦੇ ਨੂੰ ਆਪਾਂ ਇੱਧਰ ਲੈ ਕੇ ਆਵਾਂਗੇ। ਇਹਨਾਂ 2 ਫੰਦਿਆਂ ਦਾ ਆਪਾਂ 1 ਫੰਦਾ ਕਰਤਾ। ਆ ਜਿਹੜਾ ਆਪਣਾ ਸੈਂਟਰ ਵਾਲਾ ਫੰਦਾ ਵਾ, ਇਹਨੂੰ ਆਪਾਂ ਹਰਾਈ ਉਣਾਂਗੇ। ਇਹ 'ਤੇ ਫਿਰ 2 ਫੰਦਿਆਂ ਦਾ 1 ਫੰਦਾ। ਹੁਣ ਆਪਾਂ ਜਿਹੜੀ ਔਰੰਜ ਸਿਲਾਈ ਬਣਾਵਾਂਗੇ। ਫਿਰ ਆਪਾਂ ਇਹੀ ਧਿਆਨ ਰੱਖਣਾ ਵਾ
ਜਿਹੜਾ ਆ 3 ਫੰਦਿਆਂ ਦੇ ਵਿੱਚੋਂ ਸੈਂਟਰ ਵਾਲਾ ਇਹਨੂੰ ਆਪਾਂ ਖਾਲੀ ਉਤਾਰਨਾ। ਹੁਣ ਆਪਣੇ ਇੱਥੇ ਪਹਿਲੇ 4 ਫੰਦੇ ਔਰੰਜ ਆ ਜੂਗੇ। ਇੱਕ ਸਿਲਾਈ 'ਚ ਆਪਣੇ 2 ਆਉਗੇ, ਇੱਕ ਵਾਰੀ 4 ਆਉਗੇ। ਇਸ ਤਰੀਕੇ ਆਪਣਾ ਜਿਹੜਾ ਡਿਜ਼ਾਈਨ ਬਣ ਕੇ ਤਿਆਰ ਹੋ ਗਿਆ। ਇਹੀ 8 ਸਿਲਾਈਆਂ ਨੂੰ ਆਪਾਂ ਬਾਰ-ਬਾਰ ਰਿਪੀਟ ਕਰਦੇ ਜਾਵਾਂਗੇ ਤੇ ਇੱਕ ਸ਼ਾਨਦਾਰ ਡਿਜ਼ਾਈਨ ਤਿਆਰ ਕਰਦੇ ਜਾਵਾਂਗੇ। ਆ ਵੇਖੋ, ਆ ਮੈਂ ਲਾਈਟ ਕਲਰ 'ਚ ਬਣਾਇਆ, ਮੈਂ ਡਾਰਕ ਕਲਰ 'ਚ ਵੀ ਤੁਹਾਨੂੰ ਬਣਾ ਕੇ ਵਿਖਾਤਾ ਡਿਜ਼ਾਈਨ। ਜੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਜ਼ਰੂਰ ਕਰਿਓ, ਤਾਂ ਕਿ ਇਸ ਤਰ੍ਹਾਂ ਨਵੇਂ-ਨਵੇਂ ਡਿਜ਼ਾਈਨ ਤੁਹਾਨੂੰ ਸਿਖਾਉਂਦੀ ਰਵਾਂ।